ਆਮ ਆਦਮੀ ਪਾਰਟੀ ਤੋਂ ਬਾਗੀ ਸੁਖਪਾਲ ਖਹਿਰਾ ਵੱਲੋਂ ਪਾਰਟੀ ਵਰਕਰਾਂ ਨਾਲ ਮਿਲ ਕੇ ਲਗਾਤਾਰ ਕਨਵੈਨਸ਼ਨਾਂ ਕਰ ਰਹੇ ਨੇ। ਇਸੇ ਤਹਿਤ ਉਹਨਾਂ ਮੋਗਾ 'ਚ ਵੀ ਕਨਵੈਨਸ਼ਨ ਕੀਤੀ ਜਿੱਥੇ ਵੱਡੀ ਗਿਣਤੀ 'ਚ ਲੋਕਾਂ ਦੀ ਸ਼ਮੂਲੀਅਤ ਵੇਖਣ ਨੂੰ ਮਿਲੀ ਹੈ। ਇਸ ਦੌਰਾਨ ਆਪ ਹਾਈਕਮਾਨ 'ਤੇ ਵੀ ਵਰੇ ਅਤੇ ਉਹਨਾਂ ਭਗਵੰਤ ਮਾਨ ਨੂੰ ਲੰਬੇ ਹੱਥੀ ਲੈਂਦਿਆਂ ਕਿਹਾ ਕਿ ਮਾਨ ਨੇ ਪੰਜਾਬੀਆਂ ਦਾ ਭਰੋਸਾ ਤੋੜਿਆ। ਉਹਨਾਂ ਕਿਹਾ ਕਿ ਪੰਜਾਬ ਸਮੇਤ ਪੂਰਾ ਦੇਸ਼ ਹੀ ਸਭ ਤੋਂ ਵੱਡੀ ਸਮੱਸਿਆ ਦੀ ਜੜ੍ਹ ਭ੍ਰਿਸ਼ਟਾਚਾਰ ਹੈ ਅਤੇ ਇਸ ਨਾਲ ਜੂਝ ਰਿਹਾ ਹੈ, ਜਿਸ ਕਾਰਨ ਪੂਰੇ ਪੰਜਾਬ ਦਾ ਬੇੜਾ ਗਰਕ ਹੋਇਆ ਪਿਆ। ਸੋ ਲੋੜ ਹੈ ਇਹਨਾਂ ਸਾਰੇ ਪਖੰਡਿਆਂ ਨੂੰ ਸਬਕ ਸਿਖਾਉਣ ਦੀ। ਉਹਨਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਨੂੰ ਕਰਜ਼ਾਈ ਬਣਾ ਕੇ ਰੱਖ ਦਿੱਤਾ ਹੈ ਅਤੇ ਇਹ ਸਭ ਨੌਜਵਾਨਾਂ ਦਾ ਭਵਿੱਖ ਹਨੇਰੇ 'ਚ ਹੈ। ਕੋਈ ਪਿੰਡ ਬਾਂਹ ਕੱਢ ਕੇ ਇਹ ਨਹੀਂ ਕਹਿ ਸਕਦਾ ਕਿ ਸਾਡੀਆਂ ਗਲੀਆਂ ਨਾਲੀਆਂ ਕੰਪਲੀਟ ਹੈ, ਬਿਲਕੁਲ ਮੁੱਢਲੀ ਚੀਜ਼। ਸਾਡੀ ਵਿੱਦਿਆ ਡਿੱਗ ਗਈ ਕਿਉਂਕਿ ਬੇਈਮਾਨੀ ਸੀਗੀ। ਪੈਸਾ ਜਿਹੜਾ ਪੈਸਾ ਆਉਂਦਾ ਕਿਸੇ ਸਕੂਲ ਦੇ ਕੰਮ ਵਾਸਤੇ ਉਹਦੇ 'ਚੋਂ 60% ਪੈਸਾ ਖਾਧਾ ਜਾਂਦਾ, ਕਿੱਦਾਂ ਸਕੂਲ ਬਣ ਜੂਗਾ, ਕਿੱਦਾਂ ਬੱਚੇ ਪੜ੍ਹਾਈ ਜਾਣਗੇ। ਇੱਦਾਂ ਹੀ ਸਾਡੀ ਜਿਹੜੀ ਸਿਹਤ ਦੀਆਂ ਸੇਵਾਵਾਂ, ਡਿਸਪੈਂਸਰੀਆਂ, ਹਸਪਤਾਲ ਸਾਰੇ ਢਹਿ ਢੇਰੀ ਹੋ ਗਏ। ਤੁਸੀਂ ਦੱਸ ਦਿਓ ਮੈਨੂੰ, ਤੁਹਾਡੇ 'ਚੋਂ ਕੋਈ ਸਰਕਾਰੀ ਹਸਪਤਾਲ ਇਲਾਜ ਕਰਾਉਣ ਨੂੰ ਤਿਆਰ ਹੈਗਾ ਵਾ? ਗਰੀਬ ਤੋਂ ਗਰੀਬ ਆਦਮੀ ਆਪਣੀ ਤਾਕਤ ਦੇ ਹਿਸਾਬ ਦੇ ਨਾਲ ਪ੍ਰਾਈਵੇਟ ਹਸਪਤਾਲਾਂ 'ਚ ਤੁਰਿਆ ਫਿਰਦਾ। ਫਿਰ ਤੁਸੀਂ ਕਹਿੰਦੇ ਹੋ ਕਿ ਨਸ਼ੇ ਨੇ ਪੰਜਾਬ ਦੇ ਵਿੱਚ, ਕਿਉਂ ਨਹੀਂ ਹੋਣਗੇ? ਜਦੋਂ ਸਾਡੇ ਬੱਚੇ ਬੇਰੁਜ਼ਗਾਰ ਹੋਣਗੇ, ਜਦੋਂ ਉਹਨਾਂ ਨੂੰ ਹਨੇਰਾ ਹੀ ਹਨੇਰਾ ਦਿਸੇਗਾ ਅਤੇ ਉਹ ਨਸ਼ੇ ਨਹੀਂ ਕਰਨਗੇ ਤਾਂ ਕੀ ਕਰਨਗੇ? ਭਾਵ ਕਹਿਣ ਤੋਂ ਕਿ ਭ੍ਰਿਸ਼ਟਾਚਾਰ ਦੀਆਂ ਆਫ ਸ਼ੂਟਸ ਨੇ ਸਾਰੀਆਂ ਇਹ ਬਿਮਾਰੀਆਂ ਛੋਟੀਆਂ ਛੋਟੀਆਂ ਜਿਹੜੀਆਂ ਆਪਾਂ ਗਿਣ ਰਹੇ ਨੇ, ਜਿਹਦੇ ਕਰਕੇ ਪੰਜਾਬ ਸਾਡਾ। ਪਰ ਹੁਣ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਦਿੱਲੀ ਦੇ ਲੋਕਾਂ ਨੇ ਜਿਹੜਾ ਆਈਡੀਆ ਸੁੱਟਿਆ, ਸਾਰੇ ਦੇਸ਼ ਦੇ 544 ਸੀਟਾਂ ਵਿੱਚ ਜਮਾਨਤਾਂ ਜ਼ਬਤ ਹੋ ਗਈਆਂ 2014 'ਚ, ਪਰੰਤੂ ਪੰਜਾਬ ਦੇ ਲੋਕਾਂ ਨੇ, ਮੋਗੇ ਦੇ ਲੋਕਾਂ ਨੇ ਉਸ ਨੂੰ, ਉਸ ਵਿਚਾਰਧਾਰਾ ਨੂੰ ਝਪਟ ਕੇ ਫੜਿਆ। 4 ਮੈਂਬਰ ਪਾਰਲੀਮੈਂਟ ਆਪ ਮੁਹਾਰੇ, ਜਦੋਂ ਕੋਈ ਢਾਂਚਾ ਨਹੀਂ ਸੀ, ਜਦੋਂ ਦਿੱਲੀ ਦਾ ਕੋਈ ਸੂਬੇਦਾਰ ਨਹੀਂ ਸੀ, ਜਦੋਂ ਕੋਈ ਬੱਸ ਨਹੀਂ ਸੀ, ਜਦੋਂ ਕੋਈ ਗੱਡੀ ਮੋਟਰ ਨਹੀਂ ਸੀ, ਕੋਈ ਪੋਸਟਰ ਨਹੀਂ ਸੀ, 4 ਮੈਂਬਰ ਪਾਰਲੀਮੈਂਟ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਦਿੱਤੇ। ਪਰੰਤੂ ਔਰ ਮੋਗੇ ਦੇ ਵਿੱਚ ਮੈਨੂੰ ਦੱਸਿਆ ਗਿਆ, ਮੈਨੂੰ ਦੱਸਿਆ ਬਰਾੜ ਸਾਹਿਬ ਨੇ ਅਤੇ ਸਦਰਪੁਰਾ ਸਾਹਿਬ ਨੇ ਕਿ 2014 ਦੀਆਂ ਇਲੈਕਸ਼ਨਾਂ ਵਿੱਚ ਇਕੱਲਾ ਮੋਗਾ ਜ਼ਿਲ੍ਹਾ ਜਿਹੜੀਆਂ 4 ਸੀਟਾਂ ਪੈਂਦੀਆਂ ਅਸੈਂਬਲੀ ਦੀਆਂ, ਪਾਣੀ ਦਿਓ, ਜਿਹੜੀਆਂ 4 ਸੀਟਾਂ ਪੈਂਦੀਆਂ ਅਸੈਂਬਲੀ ਦੀਆਂ, ਉਹਨਾਂ 'ਚ ਪ੍ਰੋਫੈਸਰ ਸਾਧੂ ਸਿੰਘ ਨੂੰ ਪਾਰਲੀਮੈਂਟ ਵਿੱਚ 1,52,000 ਦੀ ਲੀਡ ਦਵਾਈ ਜਾ ਰਹੋ, 1,52,000 ਦੀ ਲੀਡ। ਔਰ ਉਸ ਤੋਂ ਬਾਅਦ ਜਦੋਂ ਸਭ ਕੁਝ ਕਰ ਲਿਆ, ਦਿੱਲੀਓਂ ਸੂਬੇਦਾਰ ਬੁਲਾ ਲਏ, ਸੈਂਕੜੇ ਉਹਨਾਂ ਦੇ ਦਲਾਲ ਬੁਲਾ ਲਏ, ਟਿਕਟਾਂ ਵੇਚਤੀਆਂ, ਰੈਲੀਆਂ ਕਰ ਲਈਆਂ, ਬੱਸਾਂ ਵਾੜ ਲਈਆਂ, ਗਲਤ ਬੰਦਿਆਂ ਨੂੰ ਟਿਕਟਾਂ, ਮੈਂ ਗਲਤ ਨਾ ਹੋਊਂਗਾ, ਤੁਹਾਡੇ ਸ਼ਹਿਰ ਦੀ ਟਿਕਟ ਵੀ ਗਲਤ ਗਈ ਸੀਗੀ। ਨਤੀਜਾ ਇਹ ਹੋਇਆ ਕਿ ਅਸੀਂ ਵੱਧਦੇ ਵੱਧਦੇ 100 ਸੀਟ ਕਹਿੰਦੇ ਕਹਿੰਦੇ 20 ਸੀਟਾਂ 'ਤੇ ਸਿਮਟ ਕੇ ਆਣ ਕੇ, ਇਹਦਾ ਮਤਲਬ ਇਹ ਹੋਇਆ ਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਦੀ ਬੇਈਮਾਨੀ ਪਛਾਣ ਲਈ। ਔਰ ਜੋ ਵਤੀਰਾ ਦੂਜੀਆਂ ਪਾਰਟੀਆਂ ਵਿੱਚ ਚੱਲਦਾ, ਸਾਰਾ ਉਹੀ ਖੁਸ਼ਾਮਦ, ਪੈਸਾ, ਤੇਲਾ, ਉਹ ਸਾਰੀਆਂ ਬਿਮਾਰੀਆਂ ਸਾਡੀ ਪਾਰਟੀ ਵਿੱਚ ਆ ਗਈਆਂ। ਫਿਰ ਉਹਨਾਂ ਨੇ ਤਾਨਾਸ਼ਾਹੀ ਸ਼ੁਰੂ ਕਰ ਦਿੱਤੀ, ਉੱਤੋਂ ਕੱਢਤੇ ਜਿਹੜੇ ਨਾਮ ਮੇਰੀ ਛੋਟੀ ਭੈਣ ਨਵਜੋਤ ਨੇ ਗਿਣਾਏ, ਚਾਹੇ ਉਹ ਜੋਗਿੰਦਰ ਯਾਦਵ, ਪ੍ਰਸ਼ਾਂਤ ਭੂਸ਼ਣ, ਡਾਕਟਰ ਗਾਂਧੀ, ਖਾਲਸਾ, ਛੋਟੇਪੁਰ, ਘੁੱਗੀ, ਖਹਿਰਾ, ਔਰ ਹੁਣ ਤਾਂ 2 ਬੰਦੇ ਉਹਨਾਂ ਦੇ ਆਪੇ ਛੱਡ ਗਏ, ਅਸ਼ੂਤੋਸ਼ ਜਿਹੜਾ ਕਿ 8-10 ਲੱਖ ਰੁਪਏ ਦੀ ਨੌਕਰੀ ਕਰਦਾ ਸੀ, ਇੱਕ ਪੱਤਰਕਾਰ ਸੀਗਾ, ਔਰ ਨਾਲ ਉਹ ਦੂਜਾ ਆਸ਼ੀਸ਼ ਖੇਤਾਨ, ਉਹ ਵੀ ਪੱਤਰਕਾਰ ਸੀਗਾ ਸ਼ਾਇਦ, ਜਾਂ ਪ੍ਰੈਕਟਿਸ ਕਰਦਾ ਸੀ, ਵਕੀਲ ਸੀ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ, ਉਹ ਵੀ ਛੱਡ ਗਏ। ਇਹਦਾ ਮਤਲਬ ਇਹ ਹੋਇਆ ਕਿ ਆਪਾਂ ਤਾਨਾਸ਼ਾਹੀ 'ਤੇ ਵੀ ਉੱਤਰ ਆਏ। ਇਸ ਲਈ ਜਿੱਦਾਂ ਸੰਧੂ ਸਾਹਿਬ ਨੇ ਫਰਮਾਇਆ, ਦੂਜੇ MLAs ਨੇ, ਫਿਰ ਲੋਕਾਂ ਪੰਜਾਬ ਦਿਆਂ ਨੇ ਫੈਸਲਾ ਕੀਤਾ, ਯਾਰ ਕਿਤੇ ਤਾਂ ਇਹਨਾਂ ਦੀ ਬ੍ਰੇਕ ਲਾਉਣੀ ਪੈਣੀ ਹੈ, ਕਿਤੇ ਤਾਂ ਬ੍ਰੇਕ ਲਾਉਣੀ ਪੈਣੀ ਹੈ। ਮੇਰਾ ਅਹੁਦਾ ਤੋਂ ਹਟਾਉਣਾ ਉਹ ਮਹਿਜ਼ ਬਹਾਨਾ ਬਣਿਆ ਵਾ। ਔਰ ਲੋਕਾਂ ਨੇ ਗੁੱਸਾ ਕੀਤਾ ਕਿ ਇੱਕ ਆਦਮੀ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ, ਸਾਰੇ ਵਰਗਾਂ ਦੇ ਲੋਕਾਂ ਦੇ ਮੁੱਦੇ ਉਠਾਉਣ ਦੀ ਕੋਸ਼ਿਸ਼ ਕੀਤੀ ਸੀ, ਇਸ ਲਈ ਇਸ ਨੂੰ ਗਲਤ ਹਟਾਇਆ ਗਿਆ। ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਹੁਣ ਅਸੀਂ ਇਸ ਤੋਂ ਜ਼ਿਆਦਾ ਅੱਗੇ ਤਾਨਾਸ਼ਾਹੀ ਤੁਹਾਡੀ ਸਹਿਣ ਨਹੀਂ ਕਰਾਂਗੇ। ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਸੱਦਾ ਦਿੱਤਾ ਬਠਿੰਡੇ, ਉੱਥੇ 50,000 ਆਦਮੀ ਆ ਗਿਆ। ਅਸੀਂ ਜ਼ਿਲ੍ਹਿਆਂ ਦੇ ਵਿੱਚ, ਸਾਡੀ ਕੀ ਸ਼ਕਤੀ ਆ ਯਾਰ, ਸਾਡੇ ਕੋਲ ਤਾਂ ਕੋਈ ਇੱਕ ਗੱਡੀ ਸਕੂਟਰ ਜੋਗੇ ਪੈਸੇ ਨਹੀਂ ਗੇ, ਸਾਡੇ ਕੋਲ ਕੋਈ ਸਾਧਨ ਨਹੀਂ, ਸਾਡੇ ਕੋਲ ਕੋਈ ਜ਼ਰਾਏ ਨਹੀਂ ਗੇ ਜਿਹਦੇ ਨਾਲ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਦਾਂ
ਹਜ਼ਾਰਾਂ ਦੀ ਤਾਦਾਦ ਵਿੱਚ ਇਕੱਠੇ ਕਰ ਸਕੀਏ। ਇਹਦਾ ਤੁਹਾਡੀ ਦੇਣ ਨਹੀਂ ਦੇ ਸਕਦੇ ਅਸੀਂ, ਤੁਹਾਡੀ ਦੇਣ ਨਹੀਂ ਦੇ ਸਕਦੇ ਜਿਹੜੇ ਤੁਸੀਂ ਇਸ ਤਰ੍ਹਾਂ ਪੰਜਾਬ ਦੀ ਬਿਹਤਰੀ ਲਈ ਤੁਸੀਂ ਲੋਕ ਹੋ। ਫਿਰ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਨਹੀਂ, ਹੁਣ ਇਹ ਤੋਂ ਬਾਅਦ ਅਸੀਂ ਤਾਨਾਸ਼ਾਹੀ ਸਹਿਣ ਨਹੀਂ ਕਰਾਂਗੇ। ਹੁਣ ਇਸ ਵਕਤ ਦੋ ਵਿਚਾਰਧਾਰਾਵਾਂ ਚੱਲ ਰਹੀਆਂ ਪੰਜਾਬ ਦੇ ਵਿੱਚ, ਜਿਹੜੇ ਸਾਡੇ ਦੂਜੇ ਵੀਰ ਨੇ, ਛੋਟਾ ਵੀਰ ਹੈ ਮੇਰਾ ਭਗਵੰਤ ਮਾਨ, ਜਿਹੜਾ ਕਈ ਵਾਰ ਬਹੁਤ ਗਲਤ ਮਲਤ ਕਰੀ ਤਾਂ ਕਹਿ ਦੂੰ ਮੈਂ ਪੈਰ ਫੜਨ ਨੂੰ ਤਿਆਰ ਹਾਂ ਖਹਿਰੇ ਦੇ, ਕਦੀ ਜਲੰਧਰ ਜਾ ਕੇ ਪ੍ਰੈਸ ਕਾਨਫਰੰਸ ਕਹਿ ਦੂੰ ਪੱਤਰਕਾਰਾਂ ਨੂੰ ਪੁੱਛ ਰਿਹਾ ਝੇਡਾਂ ਕਰਕੇ, ਕੱਢ ਦਈਏ ਫਿਰ ਖਹਿਰੇ ਨੂੰ, ਕੱਢ ਦਈਏ ਫਿਰ ਖਹਿਰੇ ਨੂੰ। ਪਤਾ ਨਹੀਂ ਇਹਨੂੰ ਕੀ ਇਹਦੇ ਦਿਮਾਗ 'ਚ ਵੜ ਗਈ ਗੱਲ। ਔਰ ਦੋ ਵਿਚਾਰਧਾਰਾ ਚੱਲ ਰਹੀਆਂ, ਅਸੀਂ ਕਹਿੰਦੇ ਹਾਂ ਕਿ ਅਸੀਂ ਬਠਿੰਡਿਓਂ ਮਤੇ ਪਾਸ ਕਰਾ ਲਏ ਲੋਕਾਂ ਨੂੰ, ਕੀ ਕਹਿੰਦੇ ਹੁੰਦੇ ਆ, ਆਵਾਜ਼ੇ ਖਲਕਤ ਨਗਾਰਾ ਏ ਖੁਦਾ। ਜੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਡੀਆ ਵਾਕਈ ਹੀ ਜਮਹੂਰੀ ਕਦਰਾਂ ਕੀਮਤਾਂ ਵਿੱਚ ਵਿਸ਼ਵਾਸ ਰੱਖਦੇ ਨੇ ਤਾਂ ਫਿਰ ਉਹ ਬਠਿੰਡੇ ਦੀ ਆਵਾਜ਼ ਕਿਉਂ ਨਹੀਂ ਸੁਣ ਰਹੇ? ਈਸੜੂ ਦੀ ਆਵਾਜ਼, ਗੜ੍ਹ ਸ਼ੰਕਰ ਦੀ ਆਵਾਜ਼, ਮੋਗੇ ਦੀ ਆਵਾਜ਼, ਗੁਰਦਾਸਪੁਰ ਦੀ ਆਵਾਜ਼ ਕਿਉਂ ਨਹੀਂ ਸੁਣ ਰਹੇ? ਹਜ਼ਾਰਾਂ ਲੋਕ ਕਹਿ ਰਹੇ ਨੇ, ਕਿਉਂਕਿ ਅੱਜ ਤੋਂ ਪਹਿਲਾਂ ਮੇਰੇ ਭਰਾਓ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਨਾ ਕਿ 2017 ਦੀ ਅਸੈਂਬਲੀ ਤੋਂ ਬਾਅਦ ਆਹ ਜਿਹੜੇ ਸੂਬੇਦਾਰ ਬਣਾਏ ਸੀ ਇਹਨਾਂ ਨੇ ਦਿੱਲੀਓਂ, ਜਿਹੜੇ ਅਹੁਦੇ ਲੈ ਕੇ ਕੰਬਲਾਂ 'ਚ ਲੈ ਕੇ ਆਪਣੇ ਘਰਾਂ 'ਚ ਬਹਿ ਕੇ ਜਾ ਕੇ ਸੌਂ ਗਏ, ਕਦੀ ਕਿਸੇ ਨੇ ਪੰਜਾਬ ਦੇ ਹਿੱਤਾਂ ਦੇ ਵਾਸਤੇ ਕੋਈ ਹਾਂ ਦਾ ਨਾਰਾ ਮਾਰਿਆ ਸੀ? ਕਿਸੇ ਨੇ ਕੋਈ 200-300 ਬੰਦਾ ਵੀ ਪੰਜਾਬ ਵਿੱਚ ਇਕੱਠਾ ਕੀਤਾ ਸੀਗਾ? ਨੌਬਤ ਇਹ ਆ ਗਈ ਸੀਗੀ ਕਿ ਦਿੱਲੀ ਵਾਲਿਆਂ ਦੇ ਕਹਿਣ 'ਤੇ ਸ਼ਾਹਕੋਟ ਦੀ ਜ਼ਿਮਨੀ ਚੋਣ ਲੜੀ ਗਈ ਅਤੇ ਜ਼ਿਮਨੀ ਚੋਣ ਦੇ ਵਿੱਚੋਂ 1900 ਵੋਟ ਨਿਕਲੀ। ਜਿਹੜੀ ਪਾਰਟੀ ਮੋਗੇ ਵਿੱਚ 1,52,000 ਦੀ ਲੀਡ ਦੇ ਨਾਲ 4 ਸੀਟਾਂ ਤੋਂ ਚੋਣ ਜਿੱਤਦੀ ਆ ਪਾਰਲੀਮੈਂਟ 2014 ਦੀ, ਉਹ ਪਾਰਟੀ ਇੱਕ ਜ਼ਿਮਨੀ ਚੋਣ ਸ਼ਾਹਕੋਟ ਵਿੱਚ 1900 ਵੋਟਾਂ 'ਤੇ ਸਿਮਟ ਕੇ ਰਹੇਗੀ। ਮੇਰਾ ਖਿਆਲ ਮੋਗੇ ਜ਼ਿਲ੍ਹੇ ਵਿੱਚ ਬੜੇ ਪਿੰਡ ਹੋਣੇ ਆ ਜਿੱਥੇ ਇੱਕ ਪੰਚ ਨੂੰ 1900 ਵੋਟ ਪੈਂਦੀ ਆ ਪੰਚਾਇਤ ਦੀਆਂ ਇਲੈਕਸ਼ਨਾਂ 'ਚ। ਇਹ ਨੌਬਤ ਜਦੋਂ ਆ ਗਈ ਤਾਂ ਹੁਣ ਦੋ ਵਿਚਾਰਧਾਰਾਵਾਂ ਤੁਰੀਆਂ ਫਿਰਦੀਆਂ ਨੇ। ਅਸੀਂ ਕਹਿੰਦੇ ਹਾਂ ਕਿ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ ਅਤੇ ਪੰਜਾਬ ਦੀ ਸਰ ਜ਼ਮੀਨ ਦੇ ਉੱਤੇ ਆਪਣੀ ਤਕਦੀਰ, ਆਪਣੇ ਭਵਿੱਖ ਦੇ ਫੈਸਲੇ ਲੈਣ ਦੇ ਅਸੀਂ ਸਮਰੱਥ ਹਾਂ ਅਤੇ ਅਸੀਂ ਪੰਜਾਬ ਵਿੱਚ ਫੈਸਲੇ ਲਵਾਂਗੇ, ਇੱਥੇ ਇਸੇ ਧਰਤੀ 'ਤੇ। ਅਸੀਂ ਕਿਸੇ ਦਿੱਲੀ ਦੇ ਸੂਬੇਦਾਰ ਦੀ ਤਾਨਾਸ਼ਾਹੀ ਨਹੀਂ ਝੱਲਾਂਗੇ। ਅਸੀਂ ਪੰਜਾਬ 'ਚ ਰਵਾਇਤੀ ਗੰਦੀਆਂ ਪਾਰਟੀਆਂ ਦੇ ਨਾਲ ਡਟ ਕੇ ਲੜਾਈ ਲੜਾਂਗੇ ਪਰ ਆਪਣੇ ਫੈਸਲੇ ਪੰਜਾਬ ਦੇ ਵਿੱਚ ਲਵਾਂਗੇ। ਪਰ ਜਿਹੜਾ ਭਗਵੰਤ ਮਾਨ ਹੁਣੀ ਪ੍ਰੋਪੀਗੇਟ ਕਰ ਰਹੇ ਨੇ, ਹਾਲਾਂਕਿ ਪ੍ਰਧਾਨ ਨਹੀਂ ਗਾ ਉਹ, ਪਰ ਪੂਛ ਪ੍ਰਧਾਨ ਨਾਲੋਂ ਵੀ ਜ਼ਿਆਦਾ ਲਾਈ ਹੋਈ ਆ ਹੁਣ ਅੱਗ ਪੂਛ ਨੂੰ। ਔਰ ਸਾਰੇ ਜਿੱਥੇ ਕਦੀ 17 ਮਹੀਨਿਆਂ 'ਚ ਕਿਤੇ ਨਿਕਲੇ ਕਿਤੇ ਗਏ ਹੀ ਨਹੀਂ ਗਏ ਅੱਜ ਤੱਕ, ਹੁਣ ਕਦੀ ਤਰਨ ਤਾਰਨ, ਕਦੀ ਗੁਰਦਾਸਪੁਰ, ਸਿਰਫ ਇਸ ਕਰਕੇ ਕਿਉਂਕਿ ਅਸੀਂ ਬਠਿੰਡਿਓਂ ਝੰਡਾ ਚੁੱਕ ਲਿਆ ਵਾ, ਸਾਡੇ ਨਾਲ ਕੰਪੀਟੀਸ਼ਨ ਕਰਨ ਲੱਗ ਗਏ ਨੇ। ਔਰ ਉਹਨਾਂ ਦਾ ਏਜੰਡਾ ਸਿੰਪਲ ਕਲੀਅਰ ਕੱਟ ਆ, ਉਹਨਾਂ ਦਾ ਏਜੰਡਾ ਸਿੰਪਲ ਇਹ ਆ ਕਿ ਅਸੀਂ ਦਿੱਲੀ ਦੇ ਏਜੰਟ ਹਾਂ, ਜੋ ਦਿੱਲੀ ਸਾਨੂੰ ਕਹੇਗੀ। ਜੇ ਉਹਨਾਂ ਨੇ ਮਾਫ਼ੀ ਮੰਗ ਲਈ, ਦਿੱਤਾ ਅਸਤੀਫਾ ਹੋਇਆ, ਪਰ ਬਗੈਰ ਅਸਤੀਫੇ ਦੇ ਉੱਤੋਂ ਉਹਨਾਂ ਦੀ ਐਡੀ ਵਕਾਲਤ ਕੀਤੀ ਜਾ ਰਹੀ ਦਿੱਲੀ ਵਾਲਿਆਂ ਦੀ, ਉਹਨਾਂ ਦੇ ਸਕੂਲ ਦੇਖੋ, ਉਹਨਾਂ ਦੇ ਹਸਪਤਾਲ ਦੇਖੋ, ਅਸੀਂ ਕਹਿੰਦੇ ਮਾੜੇ ਨਹੀਂ ਗਏ। ਪਰ ਪੰਜਾਬ ਦੇ ਲੋਕਾਂ ਦੀ ਗੈਰਤ ਅਤੇ ਅਣਖ, ਜੇ ਆਪਾਂ ਇਤਿਹਾਸ 'ਤੇ ਝਾਤ ਮਾਰੀਏ, ਇੱਥੋਂ ਜ਼ਿਕਰ ਹੋਇਆ ਵਾ 7 ਸਾਲ ਅਤੇ 9 ਸਾਲ ਦੇ ਜਿਹੜੇ ਸਾਹਿਬਜ਼ਾਦੇ ਸੀਗੇ, ਉਹ ਗੈਰਤ ਅਤੇ ਅਣਖ ਦੀ ਖਾਤਰ, ਆਪਣੀ ਹੋਂਦ ਦੀ ਖਾਤਰ ਕੁਰਬਾਨੀ ਦਿੱਤੀ ਆ। 9ਵੇਂ ਪਿਤਾ ਦੀ ਕੁਰਬਾਨੀ ਵੀ, 5ਵੇਂ ਪਿਤਾ ਦੀ ਕੁਰਬਾਨੀ ਦਾ ਜ਼ਿਕਰ ਹੋਇਆ। ਸਾਡੇ ਲਈ ਪਹਿਲਾਂ ਸਭ ਤੋਂ ਸੈਲਫ ਰਿਸਪੈਕਟ ਅਤੇ ਸਾਡਾ ਆਪਣਾ ਮਾਣ ਸਤਿਕਾਰ, ਉਹ ਜ਼ਰੂਰੀ ਆ ਸਾਡੇ ਲਈ। ਆ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਗਣਾਉਂਦੇ ਨੇ ਦਿੱਲੀ ਵਾਲਿਆਂ ਦੀਆਂ, ਉਹ ਜ਼ਰੂਰੀ ਨਹੀਂ ਆ। ਔਰ 17 ਮਹੀਨੇ ਕੋਈ ਕੰਮ ਨਹੀਂ ਕੀਤਾ, ਉਹਨਾਂ ਦੇ ਸਿਰਫ ਜਿਹੜੇ ਗੈਰ ਕਾਨੂੰਨੀ ਹੁਕਮ ਸੀਗੇ ਇਲੈਕਸ਼ਨ ਤੋਂ ਪਹਿਲਾਂ ਵੀ, ਅਸਲ 'ਚ ਭਗਵੰਤ ਮਾਨ ਇਹਦੇ 'ਚ ਬਹੁਤ ਵੱਡਾ ਕਸੂਰਵਾਰ ਆ। ਉਹਨਾਂ ਨੇ ਕਿਸੇ ਕਮਰੇ 'ਚ ਵਾੜ ਕੇ ਇੱਕ ਵਾਰੀ ਭਗਵੰਤ ਮਾਨ ਨੂੰ ਕਿਤੇ ਮਾੜਾ ਜਿਹਾ ਵਾਅਦਾ ਕਰਤਾ ਵੀ 100 ਸੀਟ ਆਊਗੀ ਅਤੇ ਤੈਨੂੰ ਮੁੱਖ ਮੰਤਰੀ ਬਣਾਵਾਂਗੇ। ਬਾਹਰ ਵੀ ਨਹੀਂ ਬਣਾਇਆ, ਇਹਦਾ ਐਲਾਨ ਨਹੀਂ ਕੀਤਾ ਬਾਹਰਲੇ ਪਾਸੇ ਆਣ ਕੇ, ਬਸ ਅੰਦਰਲੇ ਪਾਸੇ ਜਿਹੜੇ ਕਮਰੇ 'ਚ ਵਾੜ ਕੇ ਫੂਕ ਮਾਰੀ ਸੀ, ਉਸ ਨੇ ਇਸ ਵਿਅਕਤੀ ਦਾ ਦਿਮਾਗ ਖਰਾਬ ਕਰਤਾ। 100 ਸੀਟ ਮੈਂ ਰੈਲੀਆਂ ਕੀਤੀਆਂ, ਪਾਰਟੀ ਮੈਂ ਖੜੀ ਕੀਤੀ, ਅਸੀਂ ਖੜੀ ਕੀਤੀ, ਇੱਦਾਂ ਥੋੜ੍ਹਾ ਹੰਕਾਰ ਹੁੰਦਾ, ਪਾਰਟੀ ਸਭ ਦੀ ਆ। ਆਹ ਜਿਹੜੇ ਤੁਸੀਂ ਲੋਕ ਜਿਨ੍ਹਾਂ ਨੇ 1,52,000 ਵੋਟਾਂ ਪਾਈਆਂ ਪ੍ਰੋਫੈਸਰ ਸਾਧੂ ਸਿੰਘ ਨੇ, ਤੁਹਾਡੀ ਪਾਰਟੀ ਨਹੀਂ ਗੀ। ਆਹ ਕੁਲਬੀਰ ਸਿੰਘ ਆਏ ਨੇ ਸਾਡੇ ਟੋਰੋਂਟੋ ਤੋਂ NRI, ਇਹਨਾਂ ਦੀ ਪਾਰਟੀ ਨਹੀਂ ਜਿਨ੍ਹਾਂ ਨੇ ਸੈਂਕੜੇ ਕਰੋੜਾਂ ਰੁਪਏ ਪੰਜਾਬ ਦੇ ਲੋਕਾਂ ਨੇ ਦਿੱਲੀ ਦੀ ਇਕਾਈ ਨੂੰ ਫੰਡਿੰਗ ਕੀਤੀ। ਆਹ ਇੱਥੇ ਬੈਠਾ ਜਸਵਿੰਦਰ ਸਿੰਘ ਜਹਾਂਗੀਰ, ਉੱਠਿਓ ਜ਼ਰਾ ਜਹਾਂਗੀਰ ਜੀ, ਇਹ ਟੀਚਰ ਦੀ ਜੋਬ ਛੱਡ ਕੇ ਅਟਾਰੀ ਹਲਕੇ ਜੋ ਇਸ ਨੇ ਟਿਕਟ
इलेक्शन लड़ी, सरकारी टीचर सिगा जॉब छाड़ दित्ती। नाजर सिंह जी मानशाहिया एक एससी सिगे पोल्यूशन कंट्रोल बोर्ड दे विच जॉब छाड़ दित्ती। इन्हां दा कोई अधिकार नहीं गा। गरीबां ने कई बार शायद दो वक्त की रोटी नहीं खाधी होनी, पर उन्होंने अपना योगदान आम आदमी पार्टी विच पाया ताकि निजाम बदल सके। उन्हां दा कोई योगदान नहीं सिगा। इसलिए यह तो रहेगी गल भराओ पार्टी की, तुसी सारे सियाणे हो, असी बठिंडे दे मते कीते हुए पास उन्हां तों पिछे नहीं हट सकते। पर साडी उन्हां नूं फरियाद है भगवंत सिंह मान दे जरिए सारे आगूआं नूं कि अगर तुसी वाकई कहने कि असी जमहूरीयत विच लोकां च विश्वास रखते हैं तो फिर साडे नाल किरपा करके ज्यादती ते साडे नाल धोखा ते साडे नाल विश्वासघात ना किया जाए। पंजाब दे लोकां नाल सानूं कुछ नहीं मंगदे, असी सब की इज्जत करांगे, असी दिल्ली वाले लोगों की इज्जत करांगे, सानू साढ़े पंजाब की तकदीर का भविख बदल का अधिकार सानू दे दियो। असी भराओ मैं तुहानू यकीन दवाना इस स्टेज तो भावें कुछ हो जाए LOP दे 100 अहुदे वार देंगे पंजाब तो, 100 प्रधानगियां देंगे वार पंजाब तो, लेकिन बठिंडे दे उन्हां 6 मतियां तो टस तो मस नहीं हो सकते, असी नहीं होवांगे। मोगा तो वीरो रिपोर्ट चैनल पंजाब।